بسم الله الرحمن الرحيم. والضحى والليل إذا سجى، ما ودعك ربك وما وللآخرة خير لك من الأولى، وللآخرة خير لك من فترضى. ولسوف يعطيك ربك فترضى. ألم يجدك يتيما لم يجدك يتيما فآوى، ووجدك ضالا فهدى، ووجدك ضالا فأما اليتيم فلا تقهر، وأما السائل فلا تنهر، وأما آمنت بالله، صدق الله العلي العظيم. بسم الله الرحمن الرحيم، والصلاة والسلام على أشرف المرسلين، أما بعد، أعوذ بالله من الشيطان الرجيم. بسم الله الرحمن الرحيم. گناہگاراں نوں ہے تیرا سہارا یا رسول اللہ، گناہگاراں نوں ہے تیرا سہارا یا رسول اللہ، تیرے بجو نہیں ہونا گزارا یا رسول اللہ، تیرے بجو کیڑا بندا خزانے میرے ماں
فقیران نے تیرا ملیا دوبارا یا رسول اللہ گناہگاراں ہے تیرا سہارا یا رسول اللہ تیرا مکھڑا نورانی ہے تیری دنیا دیوانی ہے تیرا مکھڑا نورانی ہے تیری دنیا دیوانی ہے تیرے ورگا نہیں کوئی پیارا یا رسول اللہ گناہگاراں ہے تیرا سہارا یا رسول اللہ. معزز حاضرین اور سامعین کرام، اللہ تعالیٰ دا شکر ہے کہ جدی توفیق نال اسی اس بابرکت محفل دے وچ سب حاضر ہاں شریک ہاں. علماء کرام اور معزز حاضرین سامعین، جتھے حضور علیہ السلام کا ذکر ہوے وہ جگہ بھی حسین ہو جاندی ہے، وہ محفل بھی حسین ہو. اور یہ نعتاں پڑھیاں جاندیاں نے سرکار دی مدہ سرائی کیتی جاندی، کوئی نعتاں دی صورت دے وچ، شعراں دی صورت دے وچ، کوئی تقریراں دی صورت دے وچ، اور سرکار دے تذکرے، سرکار دیاں باتاں، سرکار دیاں گلاں، سرکار دیاں ہی نعتاں. اللہ تعالیٰ سب تو بڑا خود نعت خوان ہے. اللہ تعالیٰ قرآن فرماندے نے انہو لذکر لک، کہ میرے نبی یہ قرآن تیرا ہی تو ذکر ہے. تو پھر یہ کیوں نہ سمجھنا چاہیے اس گل نو کہ یہ ساری حضور دیا نعتاں نے، حضور دیا باتاں نے. کہتے یا ایھا المزمل، جے گرم چادر لینی تو مزمل فرمانا، تو جے سوٹی چادر گرمی لے لینی تو فرمانا یا ایھا المدثر. ہے کس طرح سرکار دیا گلاں تے کس طرح دا تذکرہ کیتا ہے. لوکاں نے آکھیا اے جڑا قرآن ہے پہلیاں کتاباں تے یکدم آ گئیاں نے، تورات وی آئی تے یکدم بنی بنائی، زبور آئی تے وہ بھی یکدم، انجیل آئی تے وہ بھی یکدم، تے قرآن وی انج آ جاندا، کدی تین آیتاں، کدی دو آیتاں، کدی پانچ، کدی سات، یہ کبری آ جاندا. یہ سیانے مشورہ دے رہے ہیں. تے اللہ نالوں ود کیڑا سیانا ہو سکتا ہے؟ اللہ نے فرمایا بڑے سیانے مشورے دیندے نے، ہیں جیڑی میں گل کڑی کڑی اپنے سونے نال کرنا، جے غار وچ جاوے تے میں اوتھے گل کرنا، جے کسی پہاڑ اتنے جاوے تے میں گل اوتھے کرنا، جے میدانے جاوے تے گل کرنا، جے مسجد چ جاوے گل اوتھے کرنا، جے گھر وچ جاوے تے گل کرنا. ہے تے میں تے قرآن وی اودے نامے لا چھڑیا ہے، جے مکے چ رہ کے ہے میرا سونا ہے تو قرآن بھی مکی بنیا رہا ہے. تو جدو حضور ہجرت کر کے مدنی بن گئے تو قرآن پھر مکی نہیں رہا، پھر قرآن بھی مدنی بن گیا. کلام اللہ ہے، یہ حضور دی نسبت برکت ہے. تے سرکار دیاں ساریاں گلاں اور ایک قرآن ہے. اللہ دے
ਜਿੰਨੇ ਵੀ ਨਬੀ ਹੋਏ ਨੇ ਸਾਰੀਆਂ ਕਿਤਾਬਾਂ ਤੁਸੀਂ ਵੇਖ ਲਓ, ਤੁਰਾਤ ਜ਼ਬੂਰ ਜੀ, ਕਿਸੇ ਨੇ ਤਾਨਾ ਦਿੱਤਾ ਅਤੇ ਗੱਲ ਕੀਤੀ ਨਾ ਅਤੇ ਜਵਾਬ ਵਹੀ ਦੇ ਵਿੱਚ ਆਇਆ ਅਤੇ ਨਬੀਆਂ ਨੇ ਦਿੱਤਾ, ਜਵਾਬ ਨਬੀਆਂ ਨੇ ਖੁਦ ਦਿੱਤਾ, ਕਿਸੇ ਨੇ ਕੋਈ ਗੱਲ ਕਰਨੀ ਨਾ ਐਵੇਂ ਕੋਈ ਤਾਨਾ ਮਾਰ ਦਿੱਤਾ ਜਾਂ ਕੋਈ ਗੱਲ ਇਹੋ ਜਿਹੀ ਗਲਤ ਕੀਤੀ, ਉਹਦਾ ਜਵਾਬ ਨਬੀ ਖੁਦ ਦਿੰਦੇ ਸਨ। ਅਤੇ ਮੇਰੇ ਅਤੇ ਤੁਹਾਡੇ ਆਕਾ ਅਲੈਹਿਸ ਸਲਾਮ ਦੀ ਸ਼ਾਨ ਇਹ ਹੈ, ਅੱਲਾਹ ਨੇ ਫਰਮਾਇਆ ਸੁਣਿਆ ਤੂੰ ਬਿਲਕੁਲ ਨਹੀਂ ਬੋਲਣਾ, ਇਹ ਜਵਾਬ ਮੈਂ ਖੁਦ ਦੇਵਾਂਗਾ, ਇਹ ਜਵਾਬ ਮੈਂ ਖੁਦ ਦੇਵਾਂਗਾ। ਅਬੂ ਲਾਭ ਦਾ ਨਾਂ ਸੁਣਿਆ ਜੀ? ਕੌਣ ਸੀ ਭਲਾ? ਹਾਂਜੀ, ਕਾਫਰ ਸੀ ਅਤੇ ਹਜ਼ੂਰ ਅਲੈਹਿਸ ਸਲਾਮ ਦੇ ਚਾਚਾ ਵੀ ਸੀ, ਸੱਕਾ ਚਾਚਾ। ਆਪ ਨੇ ਨਾ ਪਹਾੜੀ ਉੱਤੇ ਬੁਲਾਇਆ ਸਾਰੇ ਮੱਕੇ ਵਾਲਿਆਂ ਨੂੰ, ਗੱਲ ਤਾਂ ਸਾਰੇ ਆਪ ਵੀ ਮੰਨਦੇ ਸਨ, ਮਤਲਬ ਇਸ ਗੱਲ ਤੋਂ ਕਿ ਕਦੀ ਇਹਨਾਂ ਨੇ ਕੋਈ ਗੱਲ ਅਸੀਂ ਨਹੀਂ ਕੀਤੀ, ਜਦੋਂ ਵੀ ਗੱਲ ਕੀਤੀ ਸੱਚ ਹੀ ਫਰਮਾਉਂਦੇ ਨੇ। ਅਤੇ ਜਦੋਂ ਬੁਲਾਇਆ ਤਾਂ ਸਰਕਾਰ ਨੇ ਉੱਥੇ ਕਹਿ ਦਿੱਤਾ ਕਿ ਵੀ ਇਹ ਸਾਰਾ ਕੁਝ ਝੂਠ ਹੈ, ਇਹ ਇਕੱਲਾ ਦੀ ਜ਼ਾਤ ਹੈ ਉਹਨਾਂ ਨੇ। ਅਤੇ ਅਬੂ ਲਾਭ ਨੇ ਹੱਥ ਚੁੱਕ ਕੇ ਆਖਿਆ ਕਿ ਇਸ ਵਾਸਤੇ ਬੁਲਾਇਆ ਸੀ ਸਾਨੂੰ, ਹੈ ਕੋਈ ਹੋਰ ਲਫ਼ਜ਼ ਬੇਅਦਬੀ ਦੇ ਬੋਲੇ, ਹੱਥ ਚੁੱਕ ਕੇ ਗੱਲ ਕੀਤੀ ਅਤੇ ਸਰਕਾਰ ਨੇ ਤਾਂ ਕੋਈ ਗੱਲ ਕੀਤੀ, ਅੱਲਾ ਨੇ ਗੱਲ ਕੀਤੀ। ਤਬਤ ਯਦਾ ਬੀ ਲਹਬਿ ਮੁਤਬ, ਅਬੂ ਲਾਭਾ ਤੇਰੇ ਹੱਥ ਟੁੱਟ ਜਾਣ, ਤੂੰ ਬਰਬਾਦ ਹੋ ਜਾਏ, ਤੇਰਾ ਕੱਖ ਨਾ ਰਵੇ। ਮੈਨੂੰ ਇਹ ਦੱਸੋ ਜਿਹੜੀ ਵਹੀ ਹੈ ਕੁਰਾਨ, ਇਹ ਕੀ ਹੈ? ਇਹ ਹਿਦਾਇਤ ਹੈ, ਇਹਦੇ 'ਚ ਪੂਰਾ ਨਿਜ਼ਾਮ ਦਿੱਤਾ ਜਾਂਦਾ। ਇਹ ਵਹੀ ਸੁਣ ਲਓ ਕਿਹੜੀ, ਤੇਰੇ ਹੱਥ ਟੁੱਟ ਜਾ। ਫਿਰ ਉਹਨੂੰ ਹੀ ਨਹੀਂ, ਉਹਦੀ ਬੁੱਢੀ ਨੇ ਵੀ ਗੁਸਤਾਖੀ ਕੀਤੀ। ਤਬਤ ਯਦਾ ਬੀ ਲਹਬਿ ਮੁਤਬ, ਮਾਖ ਨਾ ਨੂੰ ਮਾਲੂ ਮਕਸਬ, ਸਿਅਸਲਾ ਨਾਰ ਜ਼ਾਤ ਲਹਬਿ ਵਮਰਾ ਤੂੰ, ਹੈ ਤੇਰਾ ਤੂੰ ਬਰਬਾਦ ਹੋ ਜਾਏ, ਤੇਰਾ ਕੱਖ ਨਾ ਰਵੇ, ਤੇਰਾ ਰਵੇ ਕੱਖ ਨਾ, ਤੂੰ ਬਰਬਾਦ ਹੋ ਜਾਏ। ਇਹ ਤੇਰੀ ਬੁੱਢੀ ਵੀ ਜਿਹੜੀ ਹੈ ਨਾ, ਇਹ ਜਿਹੜੀ ਲੱਕੜੀਆਂ ਬੰਨਣ ਵਾਲੀ ਹੈ ਰੱਸੀ ਲਈ ਫਿਰਦੀ, ਹੈ ਹੈ ਇਹ ਵੀ ਸੜੇ ਦੋ ਜਾਵੇ ਮਰੇ, ਇਹਦਾ ਵੀ ਕੱਖ ਨਾ ਰਵੇ। ਮੈਨੂੰ ਇਹ ਦੱਸੋ, ਵਹੀ ਤਾਂ ਹਿਦਾਇਤ ਲਈ ਹੈ ਕਿ ਇਸ ਗੱਲ ਲਈ, ਇਹ ਕੀ ਕੁਝ ਹੋ ਰਿਹਾ, ਇਹ ਅੱਲਾਹ ਕਿਸ ਤਰ੍ਹਾਂ ਦੀ ਗੱਲ ਫਰਮਾ ਰਿਹਾ? ਇਹ ਅੱਲਾਹ ਆਪਣੇ ਨਬੀ ਨਾਲ ਇਸ਼ਕ ਫਰਮਾ ਰਿਹਾ, ਤੁਹਾਨੂੰ ਨਹੀਂ ਪਤਾ ਲੱਗਦਾ ਪਿਆ ਇਸ ਗੱਲ ਦਾ? ਹੈ ਵੀ ਸਮਝ ਆ ਰਹੀ ਜੇ ਗੱਲ ਦੀ? ਨਹੀਂ, ਕਿ ਨੀਂਦ ਆਉਂਦੀ ਪਈ ਇਹਨਾਂ ਨੂੰ, ਟਾਈਮ ਵਾਹਵਾ ਹੋ ਗਿਆ ਸਾਰੀ ਦਿਹਾੜੀ, ਹੈ ਇਸ ਵਾਸਤੇ। ਇੱਕ ਹੋਰ ਨੇ ਗੱਲ ਕੀਤੀ ਇਸ ਤਰ੍ਹਾਂ ਹੀ, ਕੁੱਤਾ ਨਾ ਮਾਰਿਆ, ਕਿ ਇਹਨਾਂ ਜਿਹੜਾ ਮੁਹੰਮਦ ਪਾਕ ਦਾ ਅੱਲਾ ਨਾ, ਉਹਨੇ ਛੱਡਿਆ, ਉਹਨੇ ਛੱਡ ਦਿੱਤਾ। ਉਹ ਵਹੀ ਨੂੰ ਜ਼ਰਾ ਦੇਰ ਹੋਈ ਥੋੜ੍ਹੀ ਜਿਹੀ, ਉਹਨੇ ਅੱਗੋਂ ਗੱਲ ਕੀਤੀ, ਹੁਣ ਤਾਨਾ ਕਿਹਨੂੰ ਮਾਰਿਆ? ਰੱਬ ਨੂੰ ਹੀ ਮਾਰਿਆ ਨਾ ਤਾਨਾ, ਉਹਨੇ ਛੱਡ ਦਿੱਤਾ। ਰੱਬ ਨੇ ਉਹਦੀਆਂ ਨੌਂ ਭੈੜੀਆਂ ਗੱਲਾਂ ਕਹੀਆਂ, ਕਿੰਨੀਆਂ? ਨੌਂ ਬੁਰੀਆਂ ਖਸਲਤਾਂ ਦਾ ਜ਼ਿਕਰ ਫਰਮਾ ਕੇ, ਵਹੀ ਹਿਦਾਇਤ ਦਾ ਨਾਂ ਹੈ। ਕਿਆ ਅੰਦਾਜ਼ ਹੈ ਉਸ ਹਿਦਾਇਤ ਦਾ! ਨੌਂ ਉਹਦੀਆਂ ਭੈੜੀਆਂ ਖਸਲਾਂ ਗਿਣ ਕੇ ਤਾਂ ਆਖਿਆ ਹਰਾਮ ਦਾ ਨਾਂ, ਕੀ ਆਖਿਆ? ਗੱਲ ਇੱਥੇ ਮੁਕਾ ਚਲੀ ਜਾ, ਅੱਲਾ ਨੇ ਆਖਿਆ ਨੌਂ ਉਹਦੀਆਂ ਉਹ ਦੱਸੀਆਂ, ਅਤੇ ਆਖਿਰ 'ਚ ਫਰਮਾਇਆ ਤੂੰ ਹਰਾਮ ਦਾ ਨਾਲ। ਜਿਸਨੇ ਸਰਕਾਰ ਦੇ ਮੂੰਹ ਗੱਲ ਸੁਣੀ ਤਾਂ ਦੌੜਿਆ, ਮਾਂ ਆਪਣੀ ਨੂੰ ਕੁੰਡਾ ਲਾ ਲਿਆ, ਤਲਵਾਰ ਕੱਢ ਕੇ ਆਖਦਾ ਮੈਨੂੰ ਅੱਜ ਦੱਸ। ਉਸ ਸ਼ਖਸੀਅਤ ਨੇ ਗੱਲ ਕੀਤੀ ਜਿਹਨਾਂ ਕਦੀ ਝੂਠ ਨਹੀਂ ਬੋਲਿਆ, ਉਹਨਾਂ ਮੈਨੂੰ ਹਰਾਮ ਦਾ ਕਿਹਾ, ਮੈਨੂੰ ਦੱਸ ਮੇਰਾ ਪਿਓ ਕਿਹੜਾ ਹੈ ਜਿਹੜੇ ਤੇਰੀ ਮੈਂ ਧੌਣ ਲਾਉਣ ਲੱਗਾ। ਉਹ ਡਰ ਗਈ, ਉਹਨੇ ਕਿਹਾ ਕਿ ਹਾਂ ਜਿਹੜਾ ਤੇਰਾ ਬਾਪ ਹੈ ਤੂੰ ਉਹਦਾ ਨਹੀਂ, ਉਹ ਜਿਹੜਾ ਚਰਵਾਹਾ ਸੀ ਨਾ ਸਾਡਾ, ਤੂੰ ਉਹਦਾ ਨੁਸਖਾ। ਸਮਝ ਆਈ ਜੇ ਗੱਲ ਦੀ ਕਿ ਨਹੀਂ? ਯਾਨੀ ਹਜ਼ੂਰ ਨੂੰ ਗੱਲ ਨਹੀਂ ਕਰਨ ਦਿੱਤੀ, ਤੁਹਾਡੇ ਆਕਾ ਸਾਡੇ ਉਹ ਨੇ ਕਿ ਜਿਨ੍ਹਾਂ ਦੀ ਕੋਈ ਗੱਲ ਕਰੇ ਤਾਂ ਨਾ, ਦੁਨੀਆਂ 'ਚ ਹੈ ਨਾ ਉਹਨੂੰ ਅਗਲਾ ਜਵਾਬ ਦਿੰਦਾ। ਸਰਕਾਰ ਨੇ ਨਹੀਂ ਗੱਲ ਕੀਤੀ ਕਿਸੇ ਨੇ, ਅੱਲਾਹ ਇੱਥੇ ਗੱਲ ਕਰਦਾ ਜਵਾਬ। ਹੁਣ ਸਮਝ ਆਈ ਜੇ ਗੱਲ ਦੀ ਕਿ ਯਾਨੀ ਜਿਹੜੇ ਗੁਸਤਾਖ ਲੋਕ ਹੁੰਦੇ ਨੇ ਉਹਨਾਂ ਵਾਸਤੇ ਜਵਾਬ ਅੱਲਾਹ ਤਾਲਾ ਖੁਦ ਦਿੰਦੇ ਨੇ। ਅਤੇ ਦੂਸਰਾ ਇਹ ਹੈ ਕਿ ਇਹ ਮਹਿਫਲਾਂ ਮੁਨੱਕਦ ਕਰਨ ਦਾ ਮਕਸਦ ਇਹ ਹੁੰਦਾ, ਇਹ ਖੁਸ਼ਨਸੀਬੀ ਹੁੰਦੀ ਹੈ ਜਿਹੜੇ ਇਹਤਮਾਮ ਕਰਦੇ ਨੇ। ਅਬੂ ਲਾਭ ਜੀ ਦੇ ਕੁਫਰ 'ਚ ਕੋਈ ਸ਼ੱਕ ਨਹੀਂ, ਹੈ ਜਿਹੜੇ ਰੱਬ ਦੀ ਤੌਹੀਦ ਦਾ ਵੀ ਮੁਨਕਰ,
ਤੇ ਸਰਕਾਰ ਦਾ ਵੀ ਮੁਨਕਰ। ਤੇ ਜਦੋਂ ਮਰਿਆ ਹਦੀਸੇ ਪਾਕ ਚਾਹੁੰਦਾ ਦੋ ਸਾਲ ਬਾਅਦ ਹਜ਼ਰਤ ਅਬਦੁੱਲਾ ਇਬਨ ਅਬਾਸ ਜੀ ਕਿਹੜੇ ਸੀ ਅਭੀ ਕਾਰੀ ਸਾਹਿਬ ਹੈਂਜੀ ਸਰਕਾਰ ਦੇ ਚਾਚਾ ਹਜ਼ਰਤ ਅਬਾਸ ਉਹਨਾਂ ਨੂੰ ਖਵਾਬ ਆਈ ਕਿ ਦੇਖਦੇ ਨੇ ਕਿ ਅਬੂ ਲਹਿਬ ਜਿਹੜਾ ਨਾ ਉਹ ਸਜ਼ਾ ਅਜ਼ਾਬ ਕਬਰ ਹੋ ਰਿਹਾ ਤੇ ਪੁੱਛਦੇ ਨੇ ਹਾਲ ਕਿ ਸੁਣਾਓ ਕੀ ਹਾਲ ਹੈ ਭਾਈ। ਉਹਨਾਂ ਕਿਹਾ ਹਾਲ ਤਾਂ ਬੜਾ ਭੈੜਾ ਸਖ਼ਤ ਅਜ਼ਾਬ ਹੁੰਦਾ ਲੇਕਿਨ ਜਿੱਦਣ ਸੋਮਵਾਰ ਦਾ ਦਿਨ ਆਉਂਦਾ ਮੇਰੀ ਉਂਗਲਾਂ 'ਚੋਂ ਰਸ ਨਿਕਲਦਾ ਮੈਂ ਉਹਨੂੰ ਚੂਸ ਲੈਂਦਾ ਤਾਂ ਮੈਨੂੰ ਰਾਹਤ ਹੋ ਜਾਂਦੀ ਹੈ ਅਜ਼ਾਬ। ਉਹ ਕਿਉਂ? ਨਬੀ ਪਾਕ ਅਲੈਹਿਸਲਾਮ ਜਦੋਂ ਤਸ਼ਰੀਫ ਲਿਆਏ ਅਤੇ ਭਤੀਜਾ ਸਮਝ ਕੇ ਖੁਸ਼ੀ 'ਚ ਜਿਸ ਲੌਂਡੀ ਨੇ ਆ ਕੇ ਦੱਸਿਆ ਉਹਨੂੰ ਆਖਿਆ ਕਿ ਤੂੰ ਆਜ਼ਾਦ ਹੈ ਕਿ ਤੂੰ ਹਜ਼ੂਰ ਦੇ ਮਿਲਾਦ ਦੀ ਖਬਰ ਸੁਣਾਈ ਹੈ ਆਪ ਦੀ ਆਮਦ ਦੀ ਖਬਰ ਜਾਂ ਇਸ ਖੁਸ਼ੀ 'ਚ ਤੂੰ ਆਜ਼ਾਦ ਹੈ ਇਸ ਤਰ੍ਹਾਂ ਕਰਕੇ ਕੀਤਾ। ਭਤੀਜੇ ਨੇ ਖੁਸ਼ੀ ਕੀਤੀ ਸਰਕਾਰ ਦੀ ਅਤੇ ਜਿਹਦੇ ਕੁਫਰ 'ਚ ਸ਼ੱਕ ਕੋਈ ਨਹੀਂ ਯਾਰ ਰੱਬਾ ਕੀ ਕੀਤਾ ਜੀ ਅੱਲਾ ਨੇ ਆਖਿਆ ਮੈਨੂੰ ਪਤਾ ਮੇਰੀ ਤੌਹੀਦ ਦਾ ਮੁਨਕਰ ਹੈ ਤੂੰ ਮਨ ਮੰਨਣ ਵਾਲਾ ਨਹੀਂ ਮੇਰੇ ਨਾ ਮੇਰੇ ਮਹਬੂਬ ਦੇ ਮੰਨਣ ਵਾਲਾ ਪਰ ਇੱਕ ਗੱਲ ਹੈ ਇਹਨੇ ਖੁਸ਼ੀ ਮੇਰੇ ਸੋਹਣੇ ਦੀ ਕੀਤੀ ਹੈ ਇਸ ਵਾਸਤੇ ਇਹਨੂੰ ਫਾਇਦਾ ਕਿਆਮਤ ਤੱਕ ਵਾਸਤੇ। ਹੁਣ ਸੋਚਣ ਵਾਲੀ ਗੱਲ ਹੈ ਕਿ ਆਪਣੇ ਸਰਕਾਰ ਦੀ ਖੁਸ਼ੀ ਕਾਫਰ ਹੋ ਕੇ ਕਰੇ ਅਤੇ ਕਾਫਰ ਵਾਸਤੇ ਕੋਈ ਅਜਰ ਨਹੀਂ ਹੈ ਅਗਰ ਉਹ ਹਜ਼ੂਰ ਦੀ ਖੁਸ਼ੀ ਕਰਦਾ ਤਾਂ ਉਹਨੂੰ ਕਬਰ ਵਿੱਚ ਅਜਰ ਮਿਲਦਾ ਅਤੇ ਜਿਹਨੂੰ ਗੁਲਾਮ ਹੋ ਕੇ ਆਪਣੇ ਆਕਾ ਦੀ ਖੁਸ਼ੀ ਕਰੇਗਾ ਹਜ਼ੂਰ ਦੀ ਆਮਦ ਦੀ ਮਿਲਾ ਦੇ ਪਾਕ ਦੀ ਅਤੇ ਸੁਣਾਓ ਉਹਦਾ ਕੀ ਹਿਸਾਬ ਹੋਏਗਾ। ਇਹ ਬੜੀ ਖੁਸ਼ਨਸੀਬੀ ਹੈ। ਦੂਸਰਾ ਇਹ ਹੈ ਕਿ ਇਹ ਮਹਿਫਲਾਂ ਦਾ ਮਕਸਦ ਪਤਾ ਬੁਨਿਆਦੀ ਤੌਰ 'ਤੇ ਇਹੀ ਹੈ ਕਿ ਜਦੋਂ ਬੰਦੇ ਨੂੰ ਕਬਰ 'ਚ ਰੱਖ ਆਉਂਦੇ ਨੇ ਅਤੇ ਛੱਡ ਆਉਂਦੇ ਨੇ ਲੈ ਵੀ ਅੱਲਾ ਵਾਲੇ ਅਤੇ ਮਿੱਟੀ ਪਾ ਆਉਂਦੇ ਨੇ ਉਹ ਬੰਦਾ ਵਿਚਾਰਾ ਫਿਰ ਉਹ ਜਾਣੇ ਅਤੇ ਉਹਦਾ ਮਾਲਕ ਜਾਣੇ। ਸਰਕਾਰ ਫਰਮਾਉਂਦੇ ਨੇ ਜਦੋਂ ਫਰਿਸ਼ਤੇ ਆਉਂਦੇ ਨੇ ਨਾ ਦੋ ਸਿਰਫ ਇੱਕ ਸਵਾਲ ਕਰਦੇ ਨੇ ਉਹ ਕਿਹੜਾ ਮਾ ਕੁੰਤ ਤਕੂਲ ਉਫੀ ਹੱਕੇ ਹਾਜ਼ਰ ਰਜਲ ਹਦੀਸਾਂ 'ਚ ਆਉਂਦਾ ਕਿਤੇ ਤਿੰਨ ਸਵਾਲ ਕਿਤੇ ਸੱਤ ਸਵਾਲ ਕਿਤੇ ਪੰਜ ਲੇਕਿਨ ਮੁਤਫਕੁਨ ਅਲੈ ਹਦੀਸ ਹੈ ਕਿ ਕਬਰ ਸਿਰਫ ਇੱਕ ਸਵਾਲ ਹੋਏਗਾ ਨਾ ਨਮਾਜ਼ ਦੀ ਗੱਲ ਹੋਏਗੀ ਨਾ ਹਜ ਦੀ ਗੱਲ ਹੋਏਗੀ ਨਾ ਅਮਲਾਂ ਦੀ ਗੱਲ ਹੋਏਗੀ ਨਾ ਰੋਜ਼ੇ ਦੀ ਗੱਲ ਹੋਏਗੀ ਸਿਰਫ ਹਜ਼ੂਰ ਦੇ ਚਿਹਰੇ ਦੀ ਗੱਲ ਹੋਏਗੀ। ਦੱਸ ਬਈ ਇਹ ਜਿਹੜੇ ਆਏ ਨੇ ਇਹਨਾਂ ਦੇ ਮੰਨਣ ਨਾਲ ਹੈ ਕਿ ਨਹੀਂ ਮੰਨਣ ਵਾਲਾ ਕਿ ਨਹੀਂ ਅਤੇ ਜੇ ਨਾ ਜਾਣਦਾ ਹੋਇਆ ਨਾ ਤਲਕ ਹੋਇਆ ਤਾਂ ਉਹਨੇ ਕੀ ਕਹਿਣਾ ਹੈ ਅਤੇ ਜਿਹੜਾ ਹਜ਼ੂਰ ਦੇ ਇਸ਼ਕ ਵਿੱਚ ਹਜ਼ੂਰ ਦੀਆਂ ਸ਼ਾਨਾਂ ਵੀ ਸੁਣਦਾ ਬਿਆਨ ਵੀ ਕਰਦਾ ਇਹਤਮਾਮ ਵੀ ਕਰਦਾ ਸਰਕਾਰ ਦੇ ਨਾਮ ਦੇ ਲੰਗਰ ਤਕਸੀਮ ਕਰਦਾ ਉਸ ਵੇਲੇ ਜਦੋਂ ਹਜ਼ੂਰ ਦਾ ਚਿਹਰਾ ਸਾਹਮਣੇ ਆਉਣਾ ਤਾਂ ਫਿਰ ਉਸ ਬੰਦੇ ਨੇ ਆਖਣਾ ਕਿ ਹਾ ਜ਼ਾ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ। ਫਰਿਸ਼ਤੇ ਨੇ ਆਖਣਾ ਬਸ ਜੰਨਤ ਦਾ ਦਰਵਾਜ਼ਾ ਪਹਿਲੇ ਦੋਜ਼ਖ ਦਾ ਖੋਲ੍ਹ ਕੇ ਉਹਨੂੰ ਦੱਸਿਆ ਗਿਆ ਤੇਰਾ ਟਿਕਾਣਾ ਸੀ ਹਜ਼ੂਰ ਨੂੰ ਤੂੰ ਪਹਿਚਾਣ ਲਿਆ ਫਿਰ ਜੰਨਤ ਦਾ ਦਰਵਾਜ਼ਾ ਖੋਲ੍ਹ ਕੇ ਆਖੇਗਾ ਇਸ ਚਿਹਰੇ ਦੀ ਪਹਿਚਾਣ ਦੀ ਵਜ੍ਹਾ ਤੂੰ ਕਰਕੇ ਤੇਰਾ ਟਿਕਾਣਾ ਜੰਨਤ 'ਚ ਕਰ ਦਿੱਤਾ ਔਰ ਜੰਨਤ 'ਚ ਜਾਣ ਦਾ ਸਬਬ ਸਿਰਫ ਇਹੀ ਸੂਰਤ ਹੈ ਜਿਹਨੂੰ ਪਕਾਉਣ ਵਾਸਤੇ ਸਾਰੇ ਬੈਠੇ ਨੇ ਔਰ ਜਿਹੜਾ ਇਹਤਮਾਮ ਕੀਤਾ ਗਿਆ। ਅੱਲਾਹ ਤਾਲਾ ਆਪ ਦੀ ਕਾਮਿਲ ਪਹਿਚਾਣ ਅਤਾ ਫਰਮਾਏ ਸਰਕਾਰ ਦੀ ਸੱਚੀ ਗੁਲਾਮੀ ਅਤਾ ਫਰਮਾਏ। ਇਹ ਕੋਈ ਰਸਮ ਨਹੀਂ ਹੈ ਇਹ ਕੋਈ ਰਸਮ ਨਹੀਂ ਕਿ ਬਹਿ ਕੇ ਅਤੇ ਨਾਤਾਂ ਚਾਰ ਪੜੀਆਂ ਸੁਰਾਂ ਲਾਈਆਂ ਚਲੇ ਗਏ ਨਹੀਂ ਅਸਲ ਮਕਸਦ ਇਹ ਹੈ ਕਿ ਹਜ਼ੂਰ ਦੇ ਜਿਹੜੇ ਨਾਤ ਖਾਂ ਸਨ ਨਾ ਚੌਥੀ ਤਾਦਾਦ ਸੀ ਉਹਨਾਂ ਦੀ ਕਿੰਨੀ ਤਾਦਾਦ ਸੀ ਚੌਥੀ ਜਣੇ ਸਨ। ਜੇ ਜੰਗ ਹੁੰਦੀ ਸੀ ਉੱਥੇ ਵੀ ਨਾਤਾਂ ਪੜ੍ਹਦੇ ਸਨ ਬਹਿ ਕੇ ਮਿਲਾਦ ਸ਼ਰੀਫ ਕਰਦੇ ਸਨ ਜੰਗ ਦੇ ਮੌਕੇ 'ਤੇ ਬਾਕੀ ਤੁਸੀਂ ਤਾਂ ਮਹਿਫਲ ਹੈ ਹੁਣ ਲੜਾਈ ਲੱਗੀ ਹੋਈ ਇੰਡੀਆ ਪਾਕਿਸਤਾਨ ਦੀ ਆਖਿਆ ਜੀ ਮਿਲਾਦ ਸ਼ਰੀਫ ਕਰ ਲਈਏ ਇਹ ਫਿਰ ਹੋਏਗਾ ਇਸ ਤਰ੍ਹਾਂ। ਇਹ ਸਿਹਾਬਾ ਕਰਾਮ ਸਨ ਜਿਹੜੇ ਜੰਗ ਦੇ ਵਿੱਚ ਵੀ ਜਹਾਦ ਦੇ ਵਿੱਚ ਵੀ ਬਹਿ ਕੇ ਅਤੇ ਇਕੱਲਿਆਂ ਨੂੰ ਮਿਲਾ ਦੇ ਪਾਕ ਕਰਦੇ ਹੁੰਦੇ ਸਨ ਹਜ਼ੂਰ ਦੀ ਨਾਤਾਂ ਪੜ੍ਹਦੇ ਸਨ ਹਜ਼ੂਰ ਦੀਆਂ ਨਾਤਾਂ ਸੁਣਦੇ ਸਨ। ਸੋ ਮਕਸਦ ਇਹ ਪਕਾਉਣ ਦਾ ਕਿ ਇਸੇ ਸੂਰਤ ਨਾਲ ਹੀ ਸਾਰੇ ਪਾਕ ਲੱਗਣੇ ਨੇ ਇਸੇ ਸੂਰਤ ਦੀ ਪਹਿਚਾਣ ਨਾਲ ਅਤੇ ਜਿਹੜੇ ਲੋਕ ਕਈ ਸਮਝਦੇ ਨੇ ਕਿ ਸੀਰਤ ਸੂਰਤ ਬਗੈਰ ਨਹੀਂ ਹੁੰਦੀ ਸਮਝ ਆਈਦੇ ਨਾ ਸੂਰਤ ਪਕਾਉਣੀ ਪਵੇਗੀ ਸੂਰਤ ਪੱਕੇਗੀ ਅਤੇ ਸੀਰਤ ਦਾ ਪਤਾ ਚੱਲੇਗਾ। ਹਜ਼ੂਰ ਨੂੰ ਪੁੱਛਿਆ ਨਾ ਸਿਹਾਬਾ ਕਰਾਮ ਨੇ ਕਿਹਾ ਯਾਰ ਸੁਣ ਲਾ ਨਮਾਜ਼ ਦਾ ਇੰਨੀ ਵਾਰੀ ਹੁਕਮ ਆਇਆ ਅਲੈਹਿਸਸਲਾਮ
تے طریقہ ایک باری بھی نہیں آیا. تے آپ نے کی فرمایا جی؟ پتہ نہیں قرآن چ طریقہ نہیں ہے. فرمایا سلو کما رہی تم سلی, میرے سے ابا میں جیسے جیسے کرتا جاتا ہوں ویسے ویسے کرتے جاؤ. یہ مطلب ہے جڑا جیسے جیسے کرنا سرکار دا, وہ پہلے تصور کرنا پے گا تو پھر ویسے ویسے پھر ہوئے گا. لوگ کئی یہ بھی خیال کرتے ہیں کہ جی نماز اللہ دی ہے, اچھے سرکار دا خیال نہیں ہونا چاہیے. دیکھو تسی وہ بھی وقت آ گیا, وہ بابے حضور دے تصور وچ ہی وہ نام تو نماز ہے, وہ وکری تو ہو ہی نہیں سکتی. حضور دا تصور ہی تو جی جی میں کرتا جانا اونج اونج کرتے جاؤ, سوہی نماز ہے جی. حضرت ابو بکر صدیق رضی اللہ تعالیٰ نے بخاری دی حدیث ہے, امامت کرا رہے ہیں, امامت نماز پڑھا دیا, صحابہ کرام نماز پڑھتے پے نے پیچھے, تو سرکار نے جڑا گھر دا سی نا باری وہ کپڑا چکیا ویکھن واسطے, بھلا ویکھیے کس طرح پڑھتے ہیں میرے تو بغیر. تو جس لئے کپڑا چکیا نا تو سارے منہ جڑے نے سرکار وال چلے گئے, سارے روح کی سارے منہ کی روح ہی پورے دے پورے مڑ گئے, کعبے نو چھڑ کے روح سب دے حضور وال ہو گئے. کوئی اچھل رہا ہے, کوئی اینج کر رہا ہے, نماز ہو رہی ہے, صفا ٹوٹ گئی. یہ جڑی امامت کران رہے سن وہ بھی نس کے پیچھے نو ہوئے سرکار وال. ہوں کس طرح کی جماعت ہے بھائی, مسلے تے امام ہی نہ رہا, مقتدی بھی اگے پیچھے ہو گئے, اچھل رہے ہیں کئی خوشی چی, تے نماز رہندی ہے بلکہ. تو سرکار نبی پاک علیہ السلام نے فرمایا چھیتی نے کپڑا سوٹ کے آخیا سیابا یہیں سے مکمل کرو, یہیں سے مکمل کرو. کی مطلب؟ وہ کعبے نو رخ پھرے نا السلام علیکم نماز ختم ہو جاتی, وہ تو پورے دے پورے پھر گئے سن, کعبہ چھڈ کے حضور ول چلے گئے. وہ نماز رہندی ہے, حضور نے کہا نماز بنی ہونا تھوڑی, اتوں مکمل کرو, تو دوبارہ نہیں پڑھنی. اس واسطے یہ جڑا مسئلہ اللہ تعالیٰ جنہوں نے توفیق دیندا ہے نکات کرتے ہیں, بڑی سمجھو مہربانی ہے سرکار کی, اللہ کی مہربانی کہ اہتمام نال ہر چیز چھڈ کے بہ جانا, تو اپنے اکل تے دوستو ہاتھ کار وال تے دل یار وال, اپنا کام کار بھی کرو لیکن یہ نہیں تھی کم جی بڑے رہو, کم والی دھیان رکھو, دھیان ادھر رکھنا کم انج کرو, دھیان سرکار والی رکھنا, دھیان ادھر ہی رکھنا اپنے مالکاں نوں رکھنا دھیان, کیوں جی ٹھیک ہے نا. اتنا دھیان ہے بلکہ بابا بلے شاہ کہتے ہیں کافر کافر آخن تینوں لوگ, تو آہو آہو آکی جا, تو چکر چ نہ پیا نہ مسلمانی اپنی دس, میں بڑا مسلمان ہاں جی, میں نماز پڑھنا, میں روزے رکھنا, مینوں میں کافر نہیں ہے جی. انہیں کہ تُو اینی گل نہ کر, تو کلا آیا کلے نے جانا تو صاحب ادھر رکھ دھیان, وقت آیا نہ کر, کہن دے کافر تو آہو آکی جا, تو گاہ لنگھی جا اپنے منزل نہ بیٹھ دو. اس واسطے یہ مقام اس طرح کا کہ سرکار نو پکانا ہے, انہوں کی سورت پاک نو پکانا ہے. نماز سے صحابہ کرام حضور وال ویخ دے رہے ہیں, کی بلا ایک صحابی انہوں آکھیا کہ اتنے کھلو اتنے زیادہ سواب ہے, آپ کے سجے پاسے پیچھے تو اتنے جا کے کھلو, تو کہتے نہیں میں اتنے کھلو, انہوں دسیا سواب ہے بہتا, انہیں کہ یار میں سواب نہیں چاہیے, مجھے سرکار چاہیے. وہ کہتا ہے اتوں ویکیا نہیں جاتا آپ کے چہرے وال, اتوں کر کے نا ذرا اس طرح کر کے ویک لیے, ہاں اور ٹھیک ہے سواب توں لے لے میں اتنے ٹھیک ہے. کی سن سیابا کرام حضور دے سیابا کی سن, کعبے چ نماز کنی, ایک لاکھ, وہ ایک درخت دے تھلے جا کے چھانے پڑھتے پے نے کعبہ چھڈ کے. پوچھا جناب یہ کی, کہندے سرکار نے اتنے پڑھی سی, وہ لاکھ نماز دی نہیں گل, انہوں نے حضور دی نماز دی گل ہے, اتنے سرکار دے قدم لگے. بہرحال قصہ مختصر ہے جی, جڑے اللہ دی محبت وچ پٹکے نے انہوں نے پٹکنا ہی ہے, کیوں انہوں نے اصل چ اللہ کا پتا نہیں, شوق ہی ہے نا اللہ نال محبت, کس طرح کرو گے بھائی مینوں بھی دسو, ایک ذہن چ تصور بناؤ گے اللہ تعالیٰ کا, کہ اللہ اس طرح کا اومن ہے, لا محدود ہے خدا, تسی تصور نال محدود نہیں کر سکتے. تو صحابہ کرام نے بھی عرض کی تھی, یار سلا جہے اللہ نے تمہوں بنایا ساڈا جی کرتا اس اللہ نال محبت کرنے واسطے, سانوں دسو وہ اللہ دا, تو آپ ہس پے فرمایا اچھا ویکھی مینوں جاؤ تے منی انہوں جاؤ. پندرہ سو سال ہو گئے نا کسی نے ویکھیا خدا نے,
ਮੰਨਣ ਡਏ ਨੇ ਤੇ ਵੇਖਿਆ ਕਿਹਨੂੰ ਹੈ? ਉਹ ਜਿਹਦਾ ਥੁੱਕ ਜ਼ਮੀਨ 'ਤੇ ਨਹੀਂ ਸੀ ਪੈਣ ਦਿੰਦੇ, ਮੁਬਾਰਕ ਹੈ, ਜਿਹਦੇ ਨੱਕ ਸਾਫ਼ ਕਰਦੇ ਸਨ ਅਤੇ ਚੱਟ ਜਾਂਦੇ ਸਨ, ਜਦੋਂ ਵੁਜ਼ੂ ਸਰਕਾਰ ਫਰਮਾਉਂਦੇ ਸਨ, ਇੰਝ ਹੁੰਦਾ ਸੀ ਵੇਖਣ ਵਾਲੇ ਜਿਹਨੂੰ ਲੜ ਪਏ ਨੇ, ਲੜਦੇ ਨਹੀਂ ਸਨ। ਉਹ ਜ਼ੂਰ ਦੇ ਕਲੂਲੀ ਦਾ ਪਾਣੀ, ਬਾਹਾਂ ਦਾ ਪਾਣੀ ਜ਼ਮੀਨ 'ਤੇ ਨਹੀਂ ਸੀ ਪੈਂਦਾ, ਹੱਥਾਂ ਦੇ ਵਿੱਚ ਤਕਸੀਮ ਹੁੰਦਾ ਸੀ ਅਤੇ ਚਿਹਰਿਆਂ 'ਤੇ ਮਲਦੇ ਸਨ, ਅਤੇ ਜਿਹਨੂੰ ਰਸ਼ 'ਚ ਨਹੀਂ ਸੀ ਨਾ ਛਿੱਟ ਮਿਲਦੀ, ਉਹ ਫਿਰ ਜਿਹੜੇ ਹੱਥ 'ਤੇ ਛਿੱਟ ਪਈ ਹੋਣੀ ਉਹਦੇ 'ਤੇ ਆਪਣਾ ਹੱਥ ਰਗੜ ਰਗੜ ਕੇ ਅਤੇ ਆਪਣੇ ਚਿਹਰੇ 'ਤੇ ਮਲਦਾ ਫਿਰਦਾ ਸੀ। ਹੈ ਜੇ ਨਬੀ ਪਾਕ ਅਲੈਹਿ ਸਲਾਮ ਦੀ ਹਜਾਮਤ ਹੋਣੀ ਅਤੇ ਸਿਹਾਬਾ ਕਰਾਮ ਨੇ ਜਿਵੇਂ ਕਾਵੇ ਦਾ ਤਵਾਫ, ਬੁਖਾਰੀ ਔਰ ਮੁਸਲਿਮ 'ਚ ਵੇਖੋ ਨਾ, ਇੰਝ ਹੁੰਦਾ ਸੀ ਜਿਵੇਂ ਕਾਵੇ ਦਾ ਤਵਾਫ ਹੁੰਦਾ ਹੈ। ਸਰਕਾਰ ਦੇ ਵਾਲ ਤਰਾਸ਼ਣੇ ਅਤੇ ਦਾਇਰਾ ਲੱਗਾ ਹੁੰਦਾ ਸੀ, ਝੋਲੀਆਂ ਕੀਤੀਆਂ ਹੁੰਦਾ ਸੀ, ਇੱਕ ਇੱਕ ਦੋ ਦੋ ਵਾਲ ਮੁਬਾਰਕ ਮਿਲਣੇ, ਉਹਨਾਂ ਨੇ ਪੱਲੇ ਬੰਨਣਾ ਅਤੇ ਘਰ ਰੱਖਣਾ ਸੰਭਾਲ ਕੇ, ਆਪਣੀ ਔਲਾਦ ਨੂੰ ਕਹਿਣਾ ਕਿ ਇਸ ਸਰਕਾਰ ਦਾ ਨਾ ਨਾਖਣ ਮੁਬਾਰਕ ਹੈ, ਜਦੋਂ ਮੈਂ ਦਫ਼ਨ ਕਰਦਾ ਜੇ ਨਾ ਅਤੇ ਮੇਰੇ ਮੂੰਹ ਦੇ ਵਿੱਚ ਰੱਖਣਾ, ਮੇਰੇ ਸੀਨੇ 'ਚ ਰੱਖ ਕੇ ਵਾਲ ਲਾਣੇ ਜੇ। ਹਜ਼ਰਤ ਅਨਸ ਰਜ਼ੀ ਅੱਲਾਹ ਅਨਹੁ, ਜਿਹਨੂੰ ਸਾਰੀ ਕਾਫ਼ੀ ਸਾਰੀ ਹਦੀਸਾਂ ਉਹਨਾਂ ਕੋਲ ਨੇ, ਜਿਹਨੂੰ ਕਬਰ 'ਚ ਰੱਖਣ ਲੱਗੇ ਅਤੇ ਪਹਿਲੇ ਵਸੀਅਤ ਫਰਮਾਈ ਆਪਣੇ ਘਰ ਵਾਲਿਆਂ ਨੂੰ, ਫਰਮਾਇਆ ਜਦੋਂ ਕਬਰ 'ਚ ਰੱਖਣਾ ਨਾ ਅਤੇ ਕਫਨ ਦੇ ਅੰਦਰ ਮੇਰੇ ਸੀਨੇ ਨਾਲ ਲਾ ਕੇ, ਸੋਟੀ ਸਰਕਾਰ ਨੇ ਦਿੱਤੀ ਲੱਕੜੀ ਦੀ, ਮੇਰੇ ਸੀਨੇ ਨਾਲ ਲਾ ਕੇ ਫਿਰ ਮੈਨੂੰ ਰੱਖਣਾ ਨਹੀਂ, ਵਾਅਦਾ ਲਿਆ ਸੀ। ਕਫਨ ਦੇ ਅੰਦਰ ਕੋਈ ਸ਼ੈ ਨਹੀਂ ਰੱਖ ਸਕਦੇ, ਫਿਕਰ ਦਾ ਮਸਲਾ। ਬੜੇ ਬੜੇ ਫਕੀਰ ਖੜ੍ਹੇ ਸਨ, ਚੁੰਮ ਕੇ ਸੋਟੀ ਰੱਖਦੇ ਪਏ ਸਨ, ਖੁਦ ਰੱਖਦੇ ਪਏ। ਕਿਉਂ? ਸਿਹਾਬਾ ਕਰਾਮ ਜੰਨਤੀ ਸਨ, ਉਹਨਾਂ ਦੇ ਅਮਲ ਐਸੇ ਸਨ, ਉਹਨਾਂ ਦੀ ਖਿਦਮਤ ਕੁਰਬਾਨੀਆਂ। ਲੇਕਿਨ ਸਬਕ ਦੱਸ ਗਏ ਨੇ, ਅਮਲਾਂ 'ਤੇ ਇਤਬਾਰ ਨਾ ਕਰਿਓ, ਇਹ ਨਹੀਂ ਕਿ ਛੱਡ ਦੇਣੇ ਨੇ, ਕਰਨੇ ਹੈ ਨੇ, ਲੇਕਿਨ ਇਤਮਾਦ ਔਰ ਇਤਬਾਰ ਨਹੀਂ। ਪਤਾ ਨਹੀਂ ਉਹ ਕਿਸ ਨੀਅਤ ਨਾਲ ਅਮਰ ਹੋਇਆ, ਕਬੂਲ ਹੋਣਾ ਵੀ ਹੈ ਕਿ ਨਹੀਂ ਹੋਣਾ, ਲੇਕਿਨ ਹਜ਼ੂਰ ਦੀ ਨਿਸਬਤ ਨੂੰ ਉਹਨਾਂ ਰੱਦ ਨਹੀਂ ਕਰਦਾ ਕਿ ਦਰੂਦ ਸ਼ਰੀਫ ਕਿਤੇ ਨਸ਼ੇ ਦੀ ਹਾਲਤ 'ਚ ਵੀ ਮੂੰਹ 'ਚੋਂ ਨਿਕਲ ਗਿਆ, ਅੱਲਾਹ ਕਹਿੰਦਾ ਸੁਨਤ ਹੀ ਮੇਰੀ ਹੈ, ਮੈਨੂੰ ਰੱਦ ਨਹੀਂ ਕਰਨਾ, ਅੱਲਾਹ ਉਹਨੂੰ ਕਬੂਲ ਫਰਮਾ ਲਾ। ਅੱਲਾਹ ਤਾਲਾ ਇਹ ਹਾਜ਼ਰੀ ਕਬੂਲ ਫਰਮਾਏ। ਔਰ ਹੁਣ ਸਲਾਮ ਪੜ੍ਹਿਆ ਜਾਏ ਹੈ ਅਤੇ ਇਹ ਦੇਖੋ ਵੀ ਪਤਾ ਨਹੀਂ ਕਿੰਨੀ ਦੂਰੋਂ ਸਫ਼ਰ ਕਰਕੇ ਆਏ ਨੇ। ਅੱਜ 4 ਤਾਰੀਖ ਸੀ ਲਾਹੌਰ ਦੀ, ਅਤੇ ਮੈਨੂੰ ਪਤਾ ਹੁੰਦਾ ਕਿ ਇੱਥੇ 12 ਵਜੇ ਆਉਣਾ ਅਤੇ ਮੈਂ ਉੱਥੇ ਹੀ ਆ ਜਾਂਦਾ। ਹੁਣ ਉਹ 4 ਤਰੀਕ ਹੀ ਚੱਲ ਕੇ ਇੱਥੇ ਆ ਗਈ ਸੀ, ਸਾਰਿਆਂ ਨੇ ਤਕਲੀਫ ਕਰਨੀ ਪਈ ਸਾਰਿਆਂ। ਚਲੋ ਅੱਲਾਹ ਕਬੂਲ ਫਰਮਾਏ। ਚਲੋ ਹੁਣ ਖਲੋ ਜਾਓ। ਹਾਂ।